जी एन प्यार भरी सत श्री अकाल आदाब। मैं हाँ थोड़ा अपना होस्ट शाहिद शब्बीर बाबा जी और तुसी देख रहे हो रणजीत निगारा। वर्ड्स आर रणजीत निगारा। रणजीत निगारा इज द नॉन प्रॉफिट ऑर्गेनाइजेशन ऑफ मंटिका सिटी कैलिफोर्निया स्टेट USA। जी हाँ जी, अज का साडा जिहड़ा प्रोग्राम है वह शेरे पंजाब के बारे च है, महाराजा रणजीत सिंह के बारे में है। अज आप पहुँचे हुए हाँ रणजीत निगारा की टीम को लैके। असी पहुँचे हाँ अज लाहौर फोर्ट अंदर। लाहौर फोर्ट वो किला है, वैसे तो यदि हिस्टरी जी 2000 साल पुरानी है। वैसे तो इस किले की बुनियाद जी रामचंद्र जी के पुत्र लोह चंद्र जी के नाम जुड़ती है, जिन्हों की समाध इस किले के एंट्रेंस के उत्ते, जिन्हों के बादशाह मस्जिद के सामने आलमगीरी मस्जिद के सामने जो मेन गेट है वो दाखिल होवो, तो अंदर जी है वो उन्हां दी समाध भी उस जगह देते मौजूद है। और डिफरेंट टाइम दे विच मुख्तलिफ समय में मुख्तलिफ वक्त दे विच मुख्तलिफ किस्म दीआं खुदाइयां कीतीआं गईआं, तो हुण तक 5 लेयर्स इस किले दे थल्लों निकल चुकीआं ने, कि जिहदे नाल एरे नूं काउंट करना बहुत आसान हो गया कि 2000 साल तक की पुरानी हिस्टरी जिहड़ी है इस टिब्बे दे उत्ते, क्योंकि लाहौर शहर 3 टिब्बिआं दे उत्ते वसिआ होइआ, एक टिब्बा जिहड़ा वो किले वाला है। सो यदी तारीख को अगे असी लैके आने कि यह जी तंजीनों रायश या जी कोई खूबसूरती तो ज़्यादा नज़र आ रही है, ये तमाम दी तमाम मुगल एरा दे विच हुई, मुगल पीरियड दे विच हुई। इनू इस जगह नू बहुत ज़्यादा अरूज मिलिया जिस वेले मुगल सल्तनत का सूरज जड़ा डुबदा है, तो राइजअप ऑफ द सिक्स का पीरियड आता है। तो उस वेले 1799 एक पंजाबी सूरमा चरट सिंह का पोतरा एंड महान सिंह सुकर चकिया का पुत्र महाराजा रणजीत सिंह नू बकायदा तौर दे उत्ते लाहौर निवासियों वालों चिट्ठी जाती है। मुख्तलिफ हवाले हैं कि कदी वो चिट्ठियां जड़ियां गिनिया जांदियां हन, उन्हां दी तादाद लिखी जाती है 16, किते लिखी जाती है 40, लेकिन 40 वाली जी गल है वो मुतलक ज़्यादा कहा जाता है। और महाराजा रणजीत सिंह इनवेड करने वास्ते लाहौर नू पहुँच गया, लाहौर विच, क्योंकि लाहौर दे विच उस वेले बहुत ज़्यादा अतगर्दी हो रही सी, कदी तो अफगानी हमला कर रहे सन, तो कदी इत्थे जिहड़े पहले लाहौर दे 3 मालक बन के बैठे हुए सी, ठीक है जी, जिहड़ियां जथेबंदियां इत्थे उस वेले मौजूद सन, जिन्हां दा कब्जा सी एक लैणा सिंह, एक गुजर सिंह और एक सोभा सिंह, तो उन्हां दे नाल मशहूर बहुत ज़्यादा सारियां गल्लां ने जिहड़ियां कि इस किले दे विच वरतौण होईआं। तो अज तुहानू असीं दसदे चलने हां कि इस किले दे विच खालसा पंथ दे नाल संबंधित किन्नियां चीज़ां ने। सुन के तुसीं हैरान होवोगे कि महाराजा खड़क सिंह, महाराणी जिंद कौर, इन्हां दोवां दीआं हवेलियां हन। उस तो बाद महाराजा रणजीत सिंह दी ख्वाबगाह जिहड़ी है, सब लोग यह जानते हैं कि शीश महल जिहड़ा वो सिर्फ और सिर्फ मुगल पीरियड दे विच बनाया गया, नहीं, मुगल पीरियड तो बाद अगला जिहड़ा बरामदा है वड्डा हॉल है जिहदे च मीटिंग्स कीतियां जांदियां सन, उहदे अंदर जिहड़ा शीश महल का काम होया है, तो वह सारा का सारा जिहड़ा किस दौर दे विच करवाया गया है, वह करवाया गया है सिख पीरियड के अंदर। उस तो इलावा बहुत ज़्यादा सारिया चीज़ा ने जिन्हां दे विचों बुरज ऑफ लाहौर है, सब तो उत्ते गुरु महाराज की बीड़ रखी जाती सी, वह जगह है। उस तो इलावा अठ दरा है, कोर्ट ऑफ महाराजा रणजीत सिंह है, तो उस तो बाद प्रिंसिस बंबा कलैक्शन की एक पूरी गैलरी है जी, और पाकिस्तान दे विच वाहिद और एक लाइफ साइज लगा होया जिहड़ा बुत है महाराजा रणजीत सिंह शेरे पंजाब का, उस सिख गैलरी के बाहर लगा होया है। तो अज की वीडियो जी है आपां तुहानू उहदे विच सिर्फ और सिर्फ पाकिस्तान दे नाल या नॉर्थ वैसट पंजाब दे नाल जुड़ी हुई जी है तवारीख जी है सिख तवारीख है, जिन्हों आप कहने खालसा राज फुटस्टैप्स इन पाकिस्तान, वो मतलब करांगे। मेरे लैफ्ट और राइट उस टाइम जिहड़े मतलब के लड़ाकू जजारू जो उन्हां दी उस वेले जिहड़ी लुक हुंदी सी वह किदां दे हुंदे सन वो तुसी देखो मुगल पीरियड दे, वो बिल्कुल अपने एक्शन दे विच तैयार खलोते हुए ने। जदों भी कोई विजिटर इत्थे आउंदा है तो ये अपने पूरे जिहड़े ने वो शंख कह लो तुसी कि ढाल नेजे जिहड़े ने उन्हां नूं वजा के बकायदा तौर पर दसदे ने जी। परफॉर्म करो जी जरा जिस तरह जिस तरीके नाल तुसी करदे हो जी, दसो। देखो जी जिस वेले असी आने या खड़े होंने इस तरह आके तो भाई साहब पूरी दी पूरी जिहड़ी है नेजे की पोजिशन दे विच आके खड़े हो जाते हैं, ठीक है जी। इस तरीके दे नाल राजे महाराजे और किंग्स जिहड़े सन
ਉਹ ਖੜੇ ਹੁੰਦੇ ਸੀ ਔਰ ਉਹਨਾਂ ਦੀਆਂ ਪ੍ਰੋਟੈਕਸ਼ਨਾਂ ਜਿਹੜੀਆਂ ਸਨ ਉਹ ਇਸ ਤਰੀਕੇ ਨਾਲ ਲੱਗਦੀਆਂ ਹੁੰਦੀਆਂ ਸਨ। ਥੋੜ੍ਹਾ ਜਿਹਾ ਆਪਣਾ ਪੂਰਾ ਐਕਸ਼ਨ ਥੋੜ੍ਹਾ ਜਿਹਾ ਸਾਨੂੰ ਵਿਖਾਓ ਜੀ ਜਿਹੜਾ ਕਰਦੇ ਹੋ ਤੁਸੀਂ। ਸਾਹਮਣੇ ਦੇਖੋ ਕਿਸ ਮਕਸਦ ਕੇ ਲਈ ਆਏ ਹੋ, ਬਤਾਓ ਇਨਕੇ ਸਾਥ ਕਿਆ ਸਲੂਕ ਕੀਆ ਜਾਏ, ਛੋੜ ਦਿਆ ਜਾਏ ਜਾਂ ਕੈਦ ਕਰ ਲਿਆ ਜਾਏ। ਲਓ ਜੀ, ਆਉਣ ਤੋਂ ਪਹਿਲੇ ਇੰਨਾ ਹੀ ਦਰਾਂ ਦੀਵਾਰਾਂ ਦੇ ਵਿੱਚ ਆਵਾਜ਼ ਗੂੰਜਦੀ ਹੁੰਦੀ ਸੀ, ਠੀਕ ਹੈ ਜੀ। ਸਭ ਤੋਂ ਪਹਿਲੇ ਤਾਂ ਲਾਜ਼ਮੀ ਗੱਲ ਹੈ ਜੀ, ਗੁਜ਼ਾਰੇ ਮਾਰੇ ਜਾਂਦੇ ਸੀ ਔਰ ਉਸ ਤੋਂ ਬਾਅਦ ਇੱਕ ਹੀ ਲਫ਼ਜ਼ ਯੂਜ਼ ਹੁੰਦਾ ਸੀ, ਕਿਉਂਕਿ ਜੋ ਪੁਰਾਣਾ ਚੱਲ ਰਿਹਾ ਸੀ, ਬਾ ਅਦਬ, ਬਾ ਮੁਲਾਇਜ਼ਾ, ਹੋਸ਼ਿਆਰ, ਸ਼ੇਰੇ ਪੰਜਾਬ, ਵਾਲੀਏ ਪੰਜਾਬ ਮਹਾਰਾਜਾ ਰਣਜੀਤ ਸਿੰਘ ਤਸ਼ਰੀਫ਼ ਲਿਆ ਰਹੇ ਨੇ। ਅਤੇ ਉਸ ਵੇਲੇ ਇਹ ਸਾਰੀਆਂ ਕੋਰਟਸ ਜਿਹੜੀਆਂ ਸੀ ਇਹਦੇ 'ਚ ਲੋਕ ਜਿਹੜੇ ਸਨ ਅਲਰਟ ਹੋ ਜਾਂਦੇ ਸਨ। ਉਹ ਕੋਰਟਸ ਕਿਹੜੀਆਂ ਸਨ, ਉਹ ਜਗ੍ਹਾ ਕਿਹੜੀਆਂ ਸਨ, ਆਪਾਂ ਉਹਨਾਂ ਨੂੰ ਹਾਈਲਾਈਟ ਕਰਨ ਵਾਸਤੇ ਇਸ ਜਗ੍ਹਾ ਦੇ ਉੱਤੇ ਅੱਜ ਪਹੁੰਚੇ ਹਾਂ। ਤਾਂ ਚੱਲਦੇ ਹਾਂ ਅੱਗੇ ਅਤੇ ਦਿਖਾਉਂਦੇ ਹਾਂ ਤੁਹਾਨੂੰ ਅੱਜ ਕਿ ਉਹ ਵਾਲਾ ਰਾਜ ਕਿੱਦਾਂ ਦਾ ਸੀ। ਜੀ, ਅਸੀਂ ਗੱਲ ਕਰ ਰਹੇ ਸੀ ਅਬਾਊਟ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਹੱਥ ਜਦੋਂ 1799 ਦੇ ਵਿੱਚ 1799 ਦੇ ਵਿੱਚ ਇਹ ਕਿਲ੍ਹਾ ਆਉਂਦਾ ਹੈ। ਅਤੇ ਇਹ ਵਾਲੀ ਜਗ੍ਹਾ ਜਿਹੜੀ ਹੈ ਖਾਸ ਕਰਕੇ ਮੀਟਿੰਗ ਵਾਸਤੇ ਰੱਖੀ ਗਈ ਸੀ, ਜਿੱਥੇ ਕਿ ਮਹਾਰਾਣੀ ਜਿੰਦ ਕੌਰ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਸੀ ਜਦੋਂ ਦਰਬਾਰ ਲੱਗਦਾ ਸੀ, ਲਾਹੌਰ ਦਰਬਾਰ ਲੱਗਦਾ ਸੀ। ਅਤੇ ਇਸ ਜਗ੍ਹਾ ਦੇ ਉੱਤੇ ਉਹਦੀ ਬਕਾਇਦਾ ਤੌਰ ਦੇ ਉੱਤੇ ਇੱਕ ਛਬੀ ਵੀ ਬਣਾਈ ਗਈ ਹੈ। ਇਹ ਸਿਟਿੰਗ ਪਲੇਸ ਹੈ, ਇਹ ਕਹਿ ਲਓ ਤੁਸੀਂ ਕਿ ਹਵਾ ਵਾਲਾ ਝਰੋਕਾ ਵੀ ਬਣਿਆ ਹੋਇਆ, ਬਹੁਤ ਜ਼ਬਰਦਸਤ ਇੱਥੋਂ ਬੈਠ ਕੇ ਅਤੇ ਬਾਹਰ ਦੀ ਮੂਵਮੈਂਟ ਜਿਹੜੀ ਹੈ ਉਹਨੂੰ ਇਸ ਜਗ੍ਹਾ ਦੇ ਉੱਤੇ ਬਕਾਇਦਾ ਤੌਰ ਦੇ ਉੱਤੇ ਚੇਅਰ ਰੱਖ ਕੇ ਅਤੇ ਦੇਖਿਆ ਜਾਂਦਾ ਸੀ। ਔਰ ਸ਼ਾਮ ਦੀ ਜਿਹੜੀ ਹੈ ਵਿੰਡ ਬਲੋਇੰਗ ਜਾਂ ਸ਼ਾਮ ਦੀ ਜਿਹੜੀ ਹਵਾ ਹੈ, ਹਵਾ ਖੋਰੀ ਇਸ ਜਗ੍ਹਾ ਦੇ ਉੱਤੇ ਕੀਤੀ ਜਾਂਦੀ ਸੀ। ਔਰ ਬਹੁਤ ਹੀ ਵਧੀਆ ਲੱਗਦਾ ਹੋਏਗਾ ਉਸ ਟਾਈਮ, ਖਾਸ ਕਰਕੇ ਜਦੋਂ ਕਿ ਇੱਕ ਪੇਂਟਿੰਗ ਤੁਸੀਂ ਇਹ ਦੇਖੋ ਅਤੇ ਵਕਤ ਜਿਹੜਾ ਤੁਹਾਨੂੰ ਉਹ ਵਾਪਸ ਜਾਂਦਾ ਹੋਇਆ ਨਜ਼ਰ ਆਉਂਦਾ ਹੈ। ਵਕਤ ਤੁਹਾਨੂੰ 200 ਸਾਲ ਪਹਿਲੇ ਜਾਂ 180 ਸਾਲ ਪਹਿਲੇ ਜਿਹੜਾ ਉਹ ਇਸ ਜਗ੍ਹਾ ਦੇ ਉੱਤੇ ਤੁਹਾਨੂੰ ਲੈ ਕੇ ਆ ਜਾਂਦਾ ਹੈ, ਜਿਸ ਜਗ੍ਹਾ ਦੇ ਉੱਤੇ ਸ਼ੇਰੇ ਪੰਜਾਬ ਮਹਾਰਾਣੀ ਜਿੰਦ ਕੌਰ ਦੇ ਨਾਲ ਬੈਠੇ ਹੋਏ ਕੋਈ ਡਰਿੰਕ ਲੈ ਰਹੇ ਨੇ, ਉਹਨਾਂ ਕੋਲੋਂ ਇੱਕ ਛੋਟਾ ਜਿਹਾ ਗਲਾਸ ਫੜਿਆ ਹੋਇਆ ਉਹਨਾਂ ਨੇ ਹੱਥ ਦੇ ਵਿੱਚ, ਜਿੱਦਾਂ ਕੋਈ ਸ਼ਰਬਤ ਪੇਸ਼ ਕੀਤਾ ਜਾ ਰਿਹਾ ਹੋਏ ਜਾਂ ਆਰ ਕੇ ਗੁਲਾਬ ਪੇਸ਼ ਕੀਤਾ ਜਾ ਰਿਹਾ ਹੋਏ। ਵਕਤ ਦੇ ਨਾਲ ਨਾਲ ਬਹੁਤ ਜ਼ਿਆਦਾ ਸਾਰੀਆਂ ਜਿੱਦਾਂ ਚੀਜ਼ਾਂ ਚੇਂਜ ਹੋਈਆਂ ਨੇ, ਇਹ ਤੁਸੀਂ ਬਕਾਇਦਾ ਤੌਰ 'ਤੇ ਦੇਖ ਸਕਦੇ ਹੋ। ਜਿਹੜੀ ਤਸਵੀਰ ਹੈ ਉਹ ਮੈਨੂੰ ਇੱਦਾਂ ਲੱਗ ਰਿਹਾ ਜਿਵੇਂ ਕਿ ਮੋਰਾਂ ਦੀ ਹੈ, ਕਿਉਂਕਿ ਮਹਾਰਾਜਾ ਦੇ ਨਾਲ ਜਿਹੜੀ ਹੈ ਉਹ ਬੈਠਾ ਹੋਇਆ ਪਰਿੰਦਾ ਮੇਲ। ਇਸ ਪਾਸੇ ਅਗਰ ਤੁਸੀਂ ਦੇਖਦੇ ਹੋ, ਕਲੋਜ਼ ਸ਼ਾਟ ਅਗਰ ਤੁਸੀਂ ਦੇਖੋ, ਤਾਂ ਨਾਲ ਬੈਠਿਆ ਹੋਇਆ ਮੋਰ। ਮੋਰ ਦਾ ਕੋਨਸੈਪਟ ਸ਼ਾਹੀ ਖਾਨਦਾਨ ਦੇ ਵਿੱਚ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਇੱਕ ਚੀਜ਼ ਨਾਲ ਹੀ ਲਿਆ ਜਾਂਦਾ ਹੈ, ਉਹ ਹੈ ਮੋਰਾਂ ਸਰਕਾਰ ਦੇ ਨਾਲ। ਲੇਕਿਨ ਇਹ ਕਨਫਰਮ ਨਹੀਂ ਹੈ, ਲੇਕਿਨ ਇਹ ਕਿ ਇੱਕ ਬੋਤਲ ਹੱਥ 'ਚ ਫੜੀ ਹੋਈ ਹੈ। ਅਗਰ ਤੁਸੀਂ ਕਲੋਜ਼ ਸ਼ਾਟ ਦੇਖੋ ਤਾਂ ਬਕਾਇਦਾ ਹੱਥ ਦੇ ਵਿੱਚ ਬੋਤਲ ਫੜੀ ਹੈ ਔਰ ਉਹਦੇ ਵਿੱਚੋਂ ਪਾ ਕੇ ਜਿਹੜਾ ਡਰਿੰਕ ਨੂੰ ਉਹ ਦਿੱਤਾ ਜਾ ਰਿਹਾ, ਠੀਕ ਹੈ ਜੀ। ਅੱਗੋਂ ਮਹਾਰਾਜਾ ਜਿਹੜਾ ਉਹ ਡਰਿੰਕ ਲੈ ਰਿਹਾ ਹੈ ਔਰ ਉਹਦੇ ਨਾਲ ਹੀ ਨਾਲ ਤੁਹਾਨੂੰ ਜਿਹੜਾ ਇਹ ਪੀਕੌਕ ਹੈ, ਇੱਕ ਪੀਕੌਕ ਇਸ ਜਗ੍ਹਾ ਦੇ ਉੱਤੇ ਵੀ ਹੈ ਜਿਹੜਾ ਮਿੱਟਿਆ ਹੋਇਆ, ਬਟ ਇਹ ਵਾਲਾ ਪੀਕੌਕ ਜਿਹੜਾ ਬਿਲਕੁਲ ਵਾਜ਼ਿਆ ਤੁਹਾਨੂੰ ਨਜ਼ਰ ਆ ਰਿਹਾ। ਇਹ ਹੈ ਜੀ ਕੋਰਟ, ਜਿਹੜਾ ਕਹਿ ਲਵੋ ਤੁਸੀਂ ਕਿ ਸਪੈਸ਼ਲ ਮੀਟਿੰਗਸ ਵਾਲਾ ਕੋਰਟ ਹੈ। ਬਹੁਤ ਹੀ ਵਧੀਆ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਗਵਰਨਮੈਂਟ ਆਫ ਪਾਕਿਸਤਾਨ ਜਿਹੜੀ ਹੈ ਰੀਸਟੋਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਗਰ ਕੁਛ ਚੀਜ਼ਾਂ ਜਿਹੜੀਆਂ ਰਹਿ ਗਈਆਂ ਨੇ ਆਪਾਂ ਹਾਈਲਾਈਟ ਇਸ ਵਾਸਤੇ ਕਰ ਰਹੇ ਹਾਂ ਕਿ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਲਾਹੌਰ ਦਰਬਾਰ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਸਨ ਉਹ ਕੀ ਸਨ, ਕਿੱਥੇ ਕਿੱਥੇ ਸਨ ਔਰ ਉਹਨਾਂ ਦੀ ਵਾਕਿਆਤ ਜਿਹੜੀ ਹੈ ਉਹ ਕਿਸ ਹਾਲ ਦੇ ਵਿੱਚ ਹੈ। ਚੱਲਦੇ ਹਾਂ ਅੱਗੇ ਅਤੇ ਤੁਹਾਨੂੰ ਦਿਖਾਉਂਦੇ ਹਾਂ ਲਾਹੌਰ ਦਰਬਾਰ। ਅਸੀਂ ਇਸ ਵੇਲੇ ਪਹੁੰਚ ਚੁੱਕੇ ਹਾਂ ਉਸ ਪਵੀਲੀਅਨ ਦੇ ਬਿਲਕੁਲ ਕਰੀਬ ਹਾਂ ਕਿ ਜਿਹਨੂੰ ਸ਼ਾਹੀ ਪਵੀਲੀਅਨ ਕਿਹਾ ਜਾਂਦਾ ਜਾਂ ਜਿੱਥੇ ਕੋਰਟ ਆਫ ਮਹਾਰਾਜਾ ਰਣਜੀਤ ਸਿੰਘ ਲੱਗਦੀ ਸੀ। ਔਰ ਮੇਰੀ ਰਾਈਟ ਸਾਈਡ ਦੇ ਉੱਤੇ ਤੁਹਾਨੂੰ ਇੱਕ ਗੁੰਬਦ ਨਜ਼ਰ ਆ ਰਿਹਾ ਹੋਏਗਾ, ਇਹਨੂੰ ਛੋਟਾ ਗੁਰਦੁਆਰਾ ਕਿਹਾ ਜਾਂਦਾ, ਜਿੱਥੇ ਕਿ ਬੀਬੀਆਂ ਦਾ ਗੁਰਦੁਆਰਾ ਵੀ ਕਿਹਾ ਜਾਂਦਾ, ਔਰਤਾਂ ਦਾ ਗੁਰਦੁਆਰਾ ਵੀ ਕਿਹਾ ਜਾਂਦਾ, ਜਿੱਥੇ ਕਿ ਮਹਾਰਾਣੀ ਜਿੰਦ ਕੌਰ ਵਾਸਤੇ ਔਰ ਬਾਕੀ ਬੀਬੀਆਂ ਵਾਸਤੇ ਮਹਾਰਾਜਾ ਰਣਜੀਤ ਸਿੰਘ ਨੇ ਇਹ ਛੋਟਾ ਗੁਰੂ ਘਰ ਜਿਹੜਾ ਸੀ ਉਹ ਬਣਵਾਇਆ ਸੀ ਜੀ, ਇਹ ਸੇਵਾ ਕੀਤੀ ਸੀ। ਔਰ ਪਿੱਛੇ ਤੁਹਾਨੂੰ ਜਿਹੜਾ ਬੁਰਜ ਨਜ਼ਰ ਆ ਰਿਹਾ, ਠੀਕ ਹੈ ਜੀ, ਜਿਹੜਾ ਰਿਪੇਅਰ ਹੋ ਗਿਆ ਹੋਇਆ, ਇਹ ਹੈ ਜੀ ਬੁਰਜ ਆਫ ਲਾਹੌਰ। ਇਹ ਉਹ ਬੁਰਜ ਹੈ ਜਿੱਥੇ ਕਿ ਮਹਾਰਾਜਾ ਰਣਜੀਤ ਸਿੰਘ ਨੇ ਗੁਰੂ ਮਹਾਰਾਜ ਦਾ ਸਰੂਪ ਜਿਹੜਾ ਗੁਰੂ ਗ੍ਰੰਥ ਸਾਹਿਬ ਜਿਹੜਾ ਸੀ ਲਾਹੌਰ ਦੇ ਸਭ ਤੋਂ ਉਤਲੀ ਜਗ੍ਹਾ ਦੇ ਉੱਤੇ ਸਥਾਪਿਤ ਕੀਤਾ ਸੀ। ਔਰ ਇੱਥੇ ਮੱਥਾ ਟੇਕਣ ਤੋਂ ਬਾਅਦ ਹੀ ਲਾਹੌਰ ਦਰਬਾਰ ਜਿਹੜਾ ਸੀ ਉਹ ਸਜਾਇਆ ਜਾਂਦਾ ਸੀ।
ਅੱਜ ਦਾ ਆਪਣਾ ਜਿਹੜਾ ਪ੍ਰੋਗਰਾਮ ਹੈ ਖਾਲਸਾ ਰਾਜ ਦੀਆਂ ਜਿਹੜੀਆਂ ਪੇੜਾਂ ਨੇਗੀਆਂ ਉਹਨਾਂ ਦੇ ਜਿਹੜੇ ਫੁੱਟ ਸਟੈਪਸ ਨੇ, ਖਾਲਸਾ ਰਾਜ ਫੁੱਟ ਸਟੈਪਸ ਇਨ ਪਾਕਿਸਤਾਨ ਦੇ ਵਿੱਚ ਹੈ। ਅਸੀਂ ਉਸ ਜਗ੍ਹਾ ਦੇ ਉੱਤੇ ਪਹੁੰਚੇ ਹਾਂ ਜਿੱਥੋਂ ਇਹ ਸਾਰੀ ਗੱਲ ਸ਼ੁਰੂ ਹੁੰਦੀ ਹੈ, ਜਿੱਥੋਂ ਰਾਜ ਬਣਦਾ ਹੈ, ਜਿੱਥੋਂ ਖਾਲਸਾ ਪੰਥ ਨੂੰ ਅਰੂਜ ਮਿਲਦਾ ਹੈ। ਅਸੀਂ ਉਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਹਾਂ। ਪਿੱਛੇ ਜਿਹੜਾ ਅਸੀਂ ਜ਼ਿਕਰ ਕਰ ਰਹੇ ਸੀ ਕਿ ਮਹਾਰਾਣੀ ਜਿੰਦ ਕੌਰ ਵਾਸਤੇ ਜਿਹੜਾ ਗੁਰੂ ਘਰ ਬਣਾਇਆ ਗਿਆ ਸੀ ਜਾਂ ਬੀਬੀਆਂ ਦਾ ਜਿਹੜਾ ਗੁਰੂ ਘਰ ਹੈ, ਠੀਕ ਹੈ ਜੀ, ਇਹਨੂੰ ਦੋ ਨਾਵਾਂ ਨਾਲ ਪੁਕਾਰਿਆ ਜਾਂਦਾ ਜਾਂ ਇਹਨੂੰ ਬੁਲਾਇਆ ਜਾਂਦਾ। ਇੱਕ ਹੈ ਗੁਰਦੁਆਰਾ ਮਹਾਰਾਣੀ ਜਿੰਦ ਕੌਰ, ਠੀਕ ਹੈ ਜੀ, ਔਰ ਦੂਸਰਾ ਜਿਹੜਾ ਕਿਹਾ ਜਾਂਦਾ ਉਹ ਕਹਿੰਦੇ ਨੇ ਬੀਬੀਆਂ ਦਾ ਗੁਰਦੁਆਰਾ, ਕਿ ਯਾਨੀ ਇੱਥੇ ਮੇਲ ਹਜ਼ਰਾਤ ਜਾਂ ਜਿਹੜੇ ਸਨ ਮਰਦ ਸੀ ਉਹਨਾਂ ਦੀ ਨਹੀਂ ਸੀ ਹੁੰਦੀ ਐਂਟਰੈਂਸ, ਜ਼ਿਆਦਾ ਬੀਬੀਆਂ ਹੀ ਇਸ ਜਗ੍ਹਾ ਦੇ ਉੱਤੇ ਪਾਠ ਕਰਦੀਆਂ ਹੁੰਦੀਆਂ ਸਨ। ਅਤੇ ਇਹ ਗੁਰੂ ਘਰ ਜਿਹੜਾ ਉਸੇ ਤਰ੍ਹਾਂ ਹੀ ਰੀਸਟੋਰ ਹੈ ਜਿਸ ਤਰੀਕੇ ਨਾਲ ਤਾਰੀਖ ਦੇ ਵਿੱਚ ਹੈ। ਅਸੀਂ ਅੰਦਰ ਗਏ ਹਾਂ, ਇਹਦੇ 'ਚ ਕੋਈ ਖਾਸ ਫਰੈਸਕੋ ਵਰਕ ਨਹੀਂ ਹੈ, ਕੋਈ ਖਾਸ ਨਹੀਂ, ਲੇਕਿਨ ਆਪਣੀ ਸ਼ੇਪ ਔਰ ਆਪਣੀ ਸ਼ਕਲ ਦੇ ਵਿੱਚ ਅੱਜ ਵੀ ਉਸੇ ਤਰ੍ਹਾਂ ਹੀ ਖਲੋਤਾ ਹੋਇਆ ਜਿਸ ਤਰ੍ਹਾਂ ਕਿ 200 ਸਾਲ ਪਹਿਲੇ ਆਪਣੀਆਂ 180 ਸਾਲ ਪਹਿਲੇ ਆਪਣੀਆਂ ਸ਼ਾਨਾਂ ਦਿਖਾ ਰਿਹਾ ਸੀ, ਉਸੇ ਤਰ੍ਹਾਂ ਹੀ ਅੱਜ ਵੀ ਉਸ ਜਗ੍ਹਾ ਦੇ ਉੱਤੇ ਖਲੋਤਾ ਹੋਇਆ। ਔਰ ਸਿੱਖ ਰਾਜ ਦੀ ਇੱਕ ਅਨਮੁੱਲੀ ਨਿਸ਼ਾਨੀ ਜਿਹੜੀ ਹੈ, ਲਾਹੌਰ ਦਰਬਾਰ ਦੀ ਇੱਕ ਅਨਮੁੱਲੀ ਨਿਸ਼ਾਨੀ ਜਿਹੜੀ ਹੈ, ਉਹ ਅੱਜ ਵੀ ਸ਼ਾਹੀ ਕੋਰਟ ਦੇ ਬਾਹਰ ਜਿਹੜੀ ਹੈ ਖਲੋਤੀ ਹੋਈ ਹੈ, ਜਿੱਥੋਂ ਕਿ ਸ਼ਾਹੀ ਪਵੀਲੀਅਨ ਸ਼ੁਰੂ ਹੁੰਦਾ ਹੈ, ਜਿੱਥੋਂ ਕਿ ਕੋਰਟ ਆਫ ਮਹਾਰਾਜਾ ਰਣਜੀਤ ਸਿੰਘ ਸ਼ੁਰੂ ਹੁੰਦੀ ਹੈ। ਚੱਲਦੇ ਹਾਂ ਅੱਗੇ ਅਤੇ ਦਿਖਾਉਂਦੇ ਹਾਂ ਤੁਹਾਨੂੰ।